नमस्कार, प्रोग्राम तारे आखदे ने वेख रहे साढ़े सारे ही दर्शकों का बहुत बहुत स्वागत है। आज जड़ा है 9 जुलाई 2011 शनिवार वाले दिन, राहु काल जड़ा है सवेर के 9 बजे तो लेकर 10:30 तक है। ये कोई भी शुभ कामना करियो। बुध अज अश्लेषा नक्षत्र के आ जाएगा। सरों, फिर चीनी, तिल, माह, मूंगफली, तो जड़ा है मूंगी के ते तेलों के तेजी आ सकती है। सो असी दस दिए एकाक्षी नारियल की गल कर रहे थे। जे किसी भी स्त्री या पुरुष के उत्ते भूत प्रेत पिशाच डाकनी शकनी का प्रभाव है तो जड़ा है वो कोल या वो गोद के एकाक्षी नारियल रखते हैं तो भूत प्रेत की बाधा तो मुक्त हो जाता है। श्री फल में 7 वारी पानी के डुबो के 7 ही वारी मंत्र पढ़ो, फिर जड़ा है पानी को घर के छिट्टा देंदे हो तो भूत प्रेत का उपद्रव जड़ा है शांत हो जाता है। जे मुकदमे के जित हासिल करनी हो संडे वाले दिन वो उत्ते विरोधी का नाम लैके लाल कनेर के फुल चढ़ा दो। तो जिस दिन तुम जो कोर्ट के जाना उस दिन फुल अपने नाम लैके जाओ तो सारिया स्थितियां थोड़े अनुकूल हो जाए। लाल कनेर का फुल लैके दक्षिण दिशा के बैठ के शत्रु का नाम लेंदे हुए एक माला फिरो, फिर जड़ा है फुल शत्रु के सामने सिटो तो शत्रु का नाश हो जाता है। जिन्हों असी इंप्रैस करना हो नाम अष्टगन की स्याही के नाल जड़ा है एकाक्षी नारियल के शुक्रवार को लिख दो, तो एक हफ्ते के इंप्रैस जरूर होगा तो जीवन भर जड़ा है थोड़े तो इंप्रैस रह सकता है। सो एकाक्षी नारियल जिते हों उसते चंदन केसर रोली मिला के वह तिलक ललाट से करते हैं व्यक्ति करके जाता तो उन्होंने हर जगह जड़ा है सफलता मिलती है। जिस घर एकाक्षी नारियल हों लक्ष्मी जी आप निवास करते हैं। जिथे ऐसा एकाक्षी नारियल हों रोग शोक दुख कष्ट विपत्ति दरिद्र गरीबी नष्ट होती है, मान सम्मान प्रतिष्ठा से यश हासिल हों। सो प्यारे दर्शकों, एकाक्षी नारियल भी तुम साढ़े तो लै सकते हो, तंत्रुक्त नारियल भी। इस तो अलावा कोई भी थोड़ी प्रॉब्लम हो टाइम लैके आके तुसी प्रॉपरली उहदियां रेमेडीज़ पुछ सकते हो। लेकिन एक गल असी कह दिए कि कभी भी वहमां भरमां दे विच बिल्कुल ना पाओ। ज्योतिष एक कैलकुलेटेड साइंस हैगी है जिहदे नाल तुहाडे ग्रहां दा तुसी खुद उपचार कर सकते हो। नाल नाल दसौंध करके कढ के तुसी नेक कम्मां जरूर लगाओ, जिंदगी नूं अपनी नूं इदां तुसी बेहतर बना सकते हो। दर्शकों, पुरानी कुकर खांसी के अमरूद में जोड़ा गर्म रेते या राख के भुन के जो खाने तो जमया हुआ जिन्ना भी कफ अंदर हैगा बाहर निकलन लग जाता, थोड़ी पुरानी कुकर खांसी ठीक हो जाती है। पश्चिम दिशा की अज गल करते हैं। पश्चिम दिशा के देवता ने वरुण जी, पश्चिम के सही निर्माण जो आप घर कंस्ट्रक्शन कराने तो इंसान को सफलता मिलती है, यश मिलती है, भव्यता प्रदान होती है। जे पूर्व की अपेक्षा पश्चिम दिशा नीवी हो या पूर्व के खाली जगह ना छड़ी जाए तो पश्चिम च खाली जगह छड़ दिती जाए तो ग्रह स्वामी जड़ा है उन्हें बुद्धिमान कर्मठ ते सासी होने के बावजूद भी अपयश मिलता, आर्थिक तंगी होंगी है, मान हानि सहनी पै सकती है। सो पश्चिमी दिशा के हमेशा सिंक वाश बेसन आदि लगाए जा सकते हैं, लेकिन जल का जड़ा बहाव हैगा वह पूर्व या उत्तर वाल ही जाना चाहिए। जे जल का बहाव ते बारिश के पानी का निकास पश्चिम के वाले पासे होके जाएगा तो घर के जड़े सदस्य है शारीरिक दृष्टि के नाल कमजोर रहेंगे। पश्चिम के बनाया हुआ रसोई घर ते पूजा घर कभी भी जिन्हां दे रिजल्ट असीं चाहुंदे आ उदां दे नहीं दिंदा। पश्चिम नेत्र यानी कि साउथ वैस्ट के मुख दरवाजा जो आप बना दें तो धन हानि के नाल नाल जिहड़े घर के पुरुष है उन्होंने माड़िया आदतां पैंदियां रहिंदियां उन्हां वल जाना शुरू हो जाते हैं। सो तुसी देख सकते हो कि वास्तु साढ़े घर के लिए कितना ज़्यादा इंपोर्टेंट हैगा। सो तुसी वास्तु विजिट भी साढ़े तो करा सकते हो तो विशेष तौर पर टाइम लैके नक्शा भी चैक करा सकते हो। रविंदर जी नूं मैं पिछले 24-25 साल तो जानता हाँ, मैं देखा एक बहुत ही मेहनती हैं, ये उदों तो ही बचपन तो ही अपने एस्ट्रोलॉजी दियाँ किताबां पढ़ते रहिंदे सन ते पाठ पूजा वाल पूरा ध्यान देंदे सन, जिन्हां भी कुछ माड़ा मोटा कोई सुजैशन देंदे सन तो बिल्कुल ठीक होकर जाता सी। मैं उदों तो भी जिन्हें भी अपने दोस्त ने को भेजे हैं वो बिल्कुल ठीक होकर गए हैं, तो मैनू आस है तो मैनू पक्का यकीन है कि इन्ना वर्ग एस्ट्रोलॉजर और कोई नहीं है, क्योंकि किसी भी ये गलत राह नहीं पाते, किसी भी ये कोई गलत चीज़ा नहीं दसते, ये बिल्कुल जो जेन्युइन एस्ट्रोलॉजी इन्होंने जो खोज की है वो मुताबिक ही दसते हैं। ज्योतिषाचार्य सुखविंदर जी को लगभग 25-26 साल तो जाना है तो उन्होंने रेमेडीज जी बहुत वधिया होंगे हैं, उन्होंने को जो भी बंदा आता उन्होंने सस्ता तो वधिया रेमेडी दसते हैं, वो कोई बहुत ही महंगी नहीं होंगी, 10 रुपए, 20 रुपए, 100 तो 100 रुपए तक होंगी है।
ਤੇ ਠੀਕ ਹੈ ਸਟੋਨ ਜਿਹੜੇ ਉਹਨਾਂ ਦੇ ਹੁੰਦੇ ਸਟੋਨ ਉਹਨਾਂ ਵਧੀਆ ਹੁੰਦੇ ਆ ਕਈ ਵਾਰ ਕੀਮਤੀ ਵੀ ਹੁੰਦੇ ਆ ਪਰ ਉਹਨਾਂ ਜਿੰਨੀ ਰੈਮਡੀ ਹੈ ਹਮੇਸ਼ਾ ਕਾਮਯਾਬ ਰਹੀ ਹੈ ਅਤੇ ਉਹਦਾ ਅਸਰ 24-48 ਘੰਟੇ ਵਿੱਚ ਜਿਹੜਾ ਕਿ ਸਾਹਮਣੇ ਆ ਜਾਂਦਾ ਅੱਜ ਗੱਲ ਕਰਦੇ ਹਾਂ ਰੁਦਰਾਕਸ਼ ਦੇ ਭੇਦ ਤੇ ਇਹਨੂੰ ਧਾਰਨ ਕਰਨ ਦੇ ਲਾਭ ਦੇ ਬਾਰੇ ਜਿਸ ਜਾਤੀ ਵਰਗ ਦਾ ਮਨੁੱਸ਼ ਹੈਗਾ ਉਹਨੂੰ ਉਸ ਜਾਤੀ ਭੇਦ ਦੇ ਹਿਸਾਬ ਦੇ ਨਾਲ ਰੁਦਰਾਕਸ਼ ਧਾਰਨ ਕਰਨਾ ਚਾਹੀਦਾ ਹੈ ਜੇ ਕੋਈ ਬ੍ਰਾਹਮਣ ਦੇਵਤਾ ਤਾਂ ਉਹਨਾਂ ਨੂੰ ਉਸੇ ਵਰਗ ਦਾ ਸ਼ਵੇਤ ਵਰਣ ਦਾ ਰੁਦਰਾਕਸ਼ ਧਾਰਨ ਕਰਨਾ ਚਾਹੀਦਾ ਜਿਹਦੇ ਨਾਲ ਬਹੁਤ ਜਲਦੀ ਫਲ ਦੀ ਪ੍ਰਾਪਤੀ ਹੁੰਦੀ ਹੈ ਸ਼ਿਵ ਪੁਰਾਣ ਦੇ ਵਿੱਚ ਕਿਹਾ ਗਿਆ ਹੈ ਕਿ ਸ਼ਵੇਤ ਵਰਣ ਸੱਚ ਰੁਦਰਾਕਸ਼ ਹੋ ਜਾਤੀ ਤੋਂ ਬ੍ਰਹਮ ਉੱਚੇ ਤੇ ਕਸ਼ਾਤਰੀ ਰਕਤ ਸਥਤਾ ਮਿਸ਼ਰੋ ਵੈਸ਼ਿਆ ਕ੍ਰਿਸ਼ਨ ਸਤੂ ਸ਼ੂਦਰਕ ਯਾਨੀ ਕਿ ਸ਼ਵੇਤ ਵਰਣ ਦਾ ਰੁਦਰਾਕਸ਼ ਜਾਤੀ ਦੇ ਨਾਲ ਬ੍ਰਾਹਮਣ ਕਹਿਲਾਉਂਦਾ ਹੈ ਰਕਤ ਵਰਣ ਦਾ ਰੁਦਰਾਕਸ਼ ਕਸ਼ਤਰੀਆ ਤੇ ਮਿਸ਼ਰਿਤ ਵਰਣ ਦਾ ਯਾਨੀ ਕਿ ਜਿਹਦੇ 'ਚ ਪੀਲਾ ਰੁਦਰਾਕਸ਼ ਹੁੰਦਾ ਉਹ ਜਿਹੜਾ ਹੈ ਵੈਸ਼ਿਆ ਰੁਦਰਾਕਸ਼ ਤੇ ਕ੍ਰਿਸ਼ਨ ਵਰਣ ਦਾ ਜਿਹੜਾ ਸ਼ੂਦਰ ਰੁਦਰਾਕਸ਼ ਕਹਿਲਾਉਂਦਾ ਹੈ ਯਾਨੀ ਕਿ ਮਤਲਬ ਇਹ ਹੋਇਆ ਕਿ ਬ੍ਰਾਹਮਣਾਂ ਨੂੰ ਜਿਹੜਾ ਹੈ ਸ਼ਵੇਤ ਰੁਦਰਾਕਸ਼ ਕਸ਼ਤਰੀਆ ਨੂੰ ਲਾਲ ਵੈਸ਼ਿਆ ਨੂੰ ਪੀਲਾ ਤੇ ਜਿਹੜਾ ਹੈ ਸ਼ੂਦਰਾਂ ਨੂੰ ਕਾਲੇ ਰੰਗ ਦਾ ਜਾਂ ਮਿਸ਼ਰਿਤ ਰੁਦਰਾਕਸ਼ ਧਾਰਨ ਕਰਨਾ ਚਾਹੀਦਾ ਸਫੇਦ ਰੁਦਰਾਕਸ਼ ਧਾਰਨ ਕਰਨ ਨਾਲ ਕਈ ਤਰ੍ਹਾਂ ਦੇ ਲਾਭ ਹੁੰਦੇ ਆ ਇੱਕ ਮੁਖੀ ਦੀ ਗੱਲ ਕਰਦੇ ਆ ਸ਼ਿਵ ਜੀ ਨੂੰ ਪ੍ਰਿਆ ਹੈਗਾ ਸੋ ਇਹਦੇ ਧਾਰਨ ਕਰਨ ਨਾਲ ਬਹੁਤ ਸਾਰੇ ਭੌਤਿਕ ਲਾਭ ਮਿਲਦੇ ਆ ਤੇ ਬਿਮਾਰੀਆਂ ਤੋਂ ਮੁਕਤੀ ਮਿਲਦੀ ਹੈ ਜਿਹੜਾ ਪਾਠ ਤੁਹਾਨੂੰ ਦੱਸਣ ਜਾ ਰਿਹਾ ਹੈ ਕਰੋ ਓਮ ਏ ਹਰੀ ਕਲੀ ਚਾਮੁੰਡਾਏ ਵਿੱਚ ਨਮਾ ਸੋ ਮਾਂ ਨੂੰ ਪ੍ਰਣਾਮ ਕਰਕੇ ਸੱਚੇ ਹਿਰਦੇ ਦੇ ਨਾਲ ਜਦੋਂ ਕਰਦੇ ਹੋ ਮਾਂ ਦੇ ਦਰਬਾਰ ਦੇ ਵਿੱਚ ਨਾਰੀਅਲ ਪ੍ਰਸਾਦ ਤੇ ਚੁੰਨੀ ਚੜਾਉਂਦੇ ਹੋ ਕੁੰਜੀਕਾ ਸਰੋਤ ਦਾ ਪਾਠ ਕਰਦੇ ਹੋ ਭੈਰਵ ਜੀ ਦੇ ਦਰਸ਼ਨ ਕਰਦੇ ਹੋ ਸੋ ਇਸ ਸਾਧਨਾ ਦੇ ਵਿੱਚ ਬੜੀ ਹੀ ਸ਼ਰਧਾ ਦੀ ਆਵਸ਼ਕਤਾ ਹੈ ਜਿਹਦੇ ਨਾਲ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਹੋ ਸਕਦੀਆਂ ਹੈ ਹਰਦੀਆਂ ਦੀ ਗੱਲ ਕਰਦੇ ਹਾਂ ਇਸ ਰੋਗ ਦੇ ਵਿੱਚ ਅੰਤੜੀਆਂ ਦਾ ਸਿਰਾ ਜਿਹੜਾ ਅਮਾਸ਼ਿਆ ਦੀ ਝਿੱਲੀ ਨੂੰ ਫੜ ਕੇ ਨੀਚੇ ਅੰਡਕੋਸ਼ ਦੇ ਵਿੱਚ ਚਲੇ ਜਾਂਦਾ ਹੈ ਜਿਹਦੇ ਨਾਲ ਅੰਤੜੀਆਂ ਦੀ ਕਾਰਿਆ ਪ੍ਰਣਾਲੀ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਭਾਰੀ ਵਜਨ ਚੱਕਦੇ ਸਮੇਂ ਓਪਰੇਸ਼ਨ ਤੋਂ ਬਾਅਦ ਮੋਟਾਪੇ ਤੋਂ ਗ੍ਰਸਤ ਵਿਅਕਤੀ ਆਮ ਤੌਰ ਤੇ ਇਸ ਚੀਜ਼ ਦੇ ਨਾਲ ਪੀੜਿਤ ਰਹਿੰਦੇ ਆ ਸੋ ਇਸ ਰੋਗ ਦੇ ਵਿੱਚ ਸਭ ਤੋਂ ਪਹਿਲਾਂ ਅਮਾਸ਼ਿਆ ਦੇ ਉੱਤੇ ਸੁੱਜਣ ਦੇ ਲੱਛਣ ਹੁੰਦੇ ਆ ਸੋ ਓਪਰੇਸ਼ਨ ਦੇ ਦੁਆਰਾ ਹੀ ਇਸ ਰੋਗ ਨੂੰ ਅਸੀਂ ਦੂਰ ਕਰ ਸਕਦੇ ਹਾਂ ਸੋ ਹਰਨੀਆ ਕਿਉਂ ਹੁੰਦਾ ਸ਼ੁੱਕਰ ਤੇ ਮੰਗਲ ਇਸ ਰੋਗ ਦੇ ਕਾਰਕ ਗ੍ਰਹਿ ਹੈਗੇ ਆ ਸ਼ੁੱਕਰ ਵਰਿਸ਼ਚਿਕ ਰਾਸ਼ੀ ਦੇ ਵਿੱਚ ਹੋਵੇ ਤੇ ਸ਼ਨੀ ਤੇ ਮੰਗਲ 6ਵੇਂ ਭਾਵ ਦੇ ਵਿੱਚ ਹੋਵੇ ਤਾਂ ਹਰਨੀਆ ਦਾ ਯੋਗ ਬਣਦਾ ਹੈ ਕੰਨਿਆ ਰਾਸ਼ੀ ਦਾ ਮੰਗਲ ਜਿਹੜਾ ਸ਼ਨੀ ਦੁਆਰਾ ਪੀੜਿਤ ਹੋਣ ਤੇ ਇਹ ਰੋਗ ਹੋ ਸਕਦਾ ਹੈ ਸੋ ਚਾਂਦੀ ਦੀ ਚੈਨ ਦੇ ਵਿੱਚ ਮੋਤੀ ਦੇ ਦਾਣੇ ਪਿਰੋ ਕੇ ਗਲੇ ਦੇ ਵਿੱਚ ਪਾ ਸਕਦੇ ਹੋ ਹੀਰਾ ਤੇ ਪੀਲਾ ਪੁਖਰਾਜ ਧਾਰਨ ਕਰਨਾ ਵੀ ਲਾਭਕਾਰੀ ਹੈਗਾ ਸੋ ਜਦੋਂ ਵੀ ਇਹ ਸਟੋਨ ਕੋਈ ਵੀ ਪਾਓ ਓਰੀਜਨਲ ਸਰਟੀਫਾਈਡ ਲੈਬ ਟੈਸਟਿੰਗ ਰਿਪੋਰਟ ਦੇ ਨਾਲ ਪਾਓ ਤੇ ਇਹਨਾਂ ਦੇ ਉਪਰੋਤਨ ਸਿਰਫ 700 ਰੁਪਏ ਚ ਤੁਸੀਂ ਸਾਡੇ ਤੋਂ ਹਾਸਲ ਕਰ ਸਕਦੇ ਹੋ ਇਹ ਖਤ ਸਾਨੂੰ ਲਿਖਿਆ ਰਵੀ ਕੁਮਾਰ ਜੀ ਨੇ ਜਿਨ੍ਹਾਂ ਦਾ ਜਨਮ ਸਥਾਨ ਜਿਹੜਾ ਹੈ ਕਾਂਗੜਾ ਹੈ ਰਵੀ ਕੁਮਾਰ ਜੀ ਪ੍ਰਾਈਵੇਟ ਨੌਕਰੀ ਕਰਦੇ ਆ ਅੜਚਨਾ ਆ ਰਹੀਆਂ ਰਵੀ ਜੀ ਸਿਰਫ ਤੁਹਾਨੂੰ ਨਜ਼ਰ ਦੋਸ਼ ਹੈ ਇਹਨਾਂ ਦਿਨਾਂ 'ਚ ਇਹਦੇ ਲਈ ਇੱਕ ਵਿਸ਼ੇਸ਼ ਧੁਨੀ ਸਾਡੇ ਤੋਂ ਲਿਜਾ ਕੇ ਸਵੇਰੇ ਸ਼ਾਮ ਦਿਓ ਨਜ਼ਰ ਰਕਸ਼ਾ ਕਵਚ ਪਾਓ ਰੋਜ਼ ਕੁਆਰਟਜ਼ ਸਟੋਨ 10 ਰਤੀ ਦੇ ਉੱਤੇ ਦਾ ਆਪਣੇ ਗਲੇ 'ਚ ਧਾਰਨ ਕਰੋ ਜਿਹਦੇ ਨਾਲ ਪ੍ਰੋਬਲਮਸ ਦੂਰ ਹੋਣਗੀਆਂ ਸੋ ਪਿਆਰੇ ਦਰਸ਼ਕੋ ਜੇ ਤੁਹਾਡੀ ਵੀ ਕੋਈ ਪ੍ਰੋਬਲਮ ਹੈ ਤਾਂ ਸਾਨੂੰ ਖਤ ਲਿਖ ਕੇ ਵੀ ਤੁਸੀਂ ਜਿਹੜਾ ਹੈ ਟੀਵੀ 'ਤੇ ਉਹਦਾ ਜਵਾਬ ਲੈ ਸਕਦੇ ਹੋ ਮੇਸ਼ ਸ਼ਨੀ ਇਸ ਰਾਸ਼ੀ ਵਾਲੇ ਸੁਭਾਵ ਦੇ ਵਿੱਚ ਗੁੱਸਾ ਤੇ ਉਤੇਜਨਾ ਬਣੀ ਰਹਿ ਸਕਦੀ ਹੈ ਕੈਰੀਅਰ ਸੰਬੰਧੀ ਚਿੰਤਾ ਬਣੀ ਰਹਿ ਸਕਦੀ ਹੈ ਵ੍ਰਿਸ਼ ਸ਼ਨੀ ਕੇ ਟਾਰਸ ਰਾਸ਼ੀ ਵਾਲੇ ਆਮਦਨੀ ਦੇ ਵਿੱਚ ਵਾਧਾ ਹੋਏਗਾ ਘਰ ਦੇ ਵਿੱਚ ਸ਼ੁਭ ਕੰਮ ਕਰੋਗੇ ਸਮਾਜਿਕ ਕੰਮਾਂ 'ਚ ਹਿੱਸਾ ਲਵੋਗੇ ਮਿਥੁਨ ਯਾਨੀ ਜਮਨੀ ਰਾਸ਼ੀ ਵਾਲੇ ਸੁੱਖ ਸੁਵਿਧਾਵਾਂ ਦੇ ਵਿੱਚ ਖਰਚ ਹੋਵੇਗਾ ਕੋਰਟ ਕਚਹਿਰੀ ਦੇ ਕੰਮਾਂ ਦੇ ਵਿੱਚ ਭੱਜ ਦੌੜ ਬਣੀ ਰਹੇਗੀ ਕਰਕ ਯਾਨੀ ਕੈਂਸਰ ਰਾਸ਼ੀ ਵਾਲੇ ਕਿਸੇ ਦੀ ਵੀ ਜ਼ਿੰਮੇਵਾਰੀ ਲੈ ਕੇ ਨਾ ਫਸ ਜਿਓ ਤੁਹਾਡਾ ਮਾਨ ਸਨਮਾਨ ਅੱਜ ਬਣਿਆ ਰਹੇਗਾ ਸੋ ਸਿੰਘ ਯਾਨੀ ਲਿਓ ਰਾਸ਼ੀ ਵਾਲੇ ਉਲਝਣਾਂ ਦੇ ਬਾਵਜੂਦ ਅੱਜ ਮਾਨ ਸਨਮਾਨ ਬਣਿਆ ਰਹੇਗਾ ਮਾਤਾ ਪਿਤਾ ਦਾ ਪੂਰਾ ਸਾਥ ਮਿਲੇਗਾ ਕੰਨਿਆ ਯਾਨੀ ਕਿ ਵਰਗੋ ਰਾਸ਼ੀ ਵਾਲੇ ਬੇਕਾਰ ਦੇ ਖਰਚੇ ਹੋ ਸਕਦੇ ਪਰਿਵਾਰਿਕ ਮਤਭੇਦ ਦੇ ਕਾਰਨ ਅੱਜ ਮਨ ਪਰੇਸ਼ਾਨ ਰਹਿ ਸਕਦਾ ਹੈ ਸੋ ਅੱਜ ਦੁਰਗਾ ਸਪਤਸ਼ਤੀ ਦਾ ਪਾਠ ਕਰਨਾ ਸ਼ੁਭ ਫਲਦਾਇਕ ਹੋਵੇਗਾ ਤੁਲਾ ਯਾਨੀ ਕਿ ਲਿਬਰਾ ਰਾਸ਼ੀ ਵਾਲੇ ਅੱਜ ਸਮਾਜਿਕ ਕੰਮਾਂ ਦੇ ਵਿੱਚ ਤੁਹਾਡੀ ਹਿੱਸੇਦਾਰੀ ਹੋਵੇਗੀ ਦੁਸ਼ਮਣਾਂ ਦੇ ਉੱਤੇ ਜਿੱਤ ਹਾਸਲ ਕਰੋਗੇ ਵ੍ਰਿਸ਼ਚਿਕ ਯਾਨੀ ਸਕਾਰਪੀਓ ਰਾਸ਼ੀ ਵਾਲੇ ਅੱਜ ਧਨ ਦਾ ਨੁਕਸਾਨ ਹੋ ਸਕਦਾ ਹੈ ਅੱਜ ਸ਼ਨੀ ਦੇ ਕਾਰਨ ਕਿਸੇ ਤੋਂ ਧੋਖਾ ਮਿਲ ਸਕਦਾ ਹੈ ਤੁਹਾਨੂੰ ਯਾਨੀ ਸੈਜੀਟੇਰੀਅਸ ਰਾਸ਼ੀ ਵਾਲੇ ਸਿਹਤ ਵੱਲ ਧਿਆਨ ਦੇਣ ਦੀ ਲੋੜ ਹੈਗੀ ਹੈ ਵਿਗੜੇ ਹੋਏ ਕੰਮ ਪੂਰੇ ਹੋ ਸਕਦੇ ਹੈ ਮਕਰ ਯਾਨੀ ਕੈਪਰੀਕੋਰਨ ਰਾਸ਼ੀ ਵਾਲੇ ਪਰਿਵਾਰ ਦੇ ਵਿੱਚ ਤਣਾਅ ਦਾ ਮਾਹੌਲ ਬਣਿਆ ਰਹਿ ਸਕਦਾ ਹੈ ਸੁੱਖ ਸਾਧਨਾਂ ਦੇ ਵਿੱਚ ਵਾਧਾ ਹੋ ਸਕਦਾ ਹੈ ਕੁੰਭ ਯਾਨੀ ਐਕੁਆਰੀਅਸ ਰਾਸ਼ੀ ਵਾਲੇ ਵਿਗੜੇ ਹੋਏ ਕੰਮ ਬਣ ਸਕਦੇ ਹੈ ਬਜ਼ੁਰਗਾਂ ਵੱਲ ਧਿਆਨ ਦੇਣ ਦੀ ਲੋੜ ਹੈਗੀ ਹੈ ਮੀਨ ਯਾਨੀ ਪਾਇਸਿਸ ਰਾਸ਼ੀ ਵਾਲੇ ਅੱਜ ਜਿਹੜਾ ਹੈ ਜ਼ਮੀਨ ਜਾਇਦਾਦ ਦੇ ਕੰਮਾਂ ਦੇ ਵਿੱਚ ਮੁਸ਼ਕਲਾਂ ਆ ਸਕਦੀਆਂ ਹਨੂੰਮਾਨ ਚਾਲੀਸਾ ਦਾ ਪਾਠ ਕਰਨਾ ਤੁਹਾਡੇ ਲਈ ਸ਼ੁਭ ਰਹੇਗਾ ਸੋ ਬੜੇ ਦਰਸ਼ਕ ਪੁੱਛਦੇ ਆ ਸੁਖਵਿੰਦਰ ਜੀ ਅਸੀਂ ਆਹ ਪਾ ਕੇ ਤੁਹਾਨੂੰ ਮਿਲਣਾ ਚਾਹੁੰਦੇ ਹਾਂ ਆਪਣੀ ਤਕਰੀਰ ਦਾ ਹਾਲ ਜਾਣਨਾ ਚਾਹੁੰਦੇ ਹਾਂ ਰੁਦਰਾਕਸ਼ ਪਾਉਣਾ ਚਾਹੁੰਦੇ ਹਾਂ ਰਤਨ ਪਾਉਣਾ ਚਾਹੁੰਦੇ ਹਾਂ
ਤੇ ਨਾਲ ਨਾਲ ਜਿਹੜਾ ਹੈ ਅਸੀਂ ਤੁਹਾਡੇ ਤੋਂ ਵਾਸਤੂ ਦਾ ਵਿਜ਼ਿਟ ਵੀ ਕਰਵਾਉਣਾ ਚਾਹੁੰਦੇ ਹਾਂ ਜਾਂ ਘਰ ਦੀਆਂ ਵਾਸਤੂ ਪ੍ਰੋਬਲਮਸ ਦੇ ਲਈ ਨਕਸ਼ਾ ਦਿਖਾਉਣਾ ਚਾਹੁੰਦੇ ਹਾਂ। ਸੋ ਪਿਆਰੇ ਦਰਸ਼ਕੋ, ਸਾਡੇ ਤੋਂ ਤੁਸੀਂ ਇਸ ਲਈ ਟਾਈਮ ਲੈ ਸਕਦੇ ਹੋ। ਸਾਡਾ ਪਤਾ ਹੈ ਐਸਟ੍ਰੋਲੋਜਰ ਸੁਖਮਿੰਦਰ, 30G ਸਰਾਵਾ ਨਗਰ, ਲੁਧਿਆਣਾ, ਪੰਜਾਬ, ਇੰਡੀਆ। ਫੋਨ ਨੰਬਰ ਹੈ 9417020533 ਤੇ 9872620533। ਸਾਡੇ ਇਸ ਪ੍ਰੋਗਰਾਮ ਨੂੰ ਤੁਸੀਂ ਜਿਹੜਾ ਹੈ ਫੇਸਬੁੱਕ 'ਤੇ ਵੀ ਦੇਖ ਸਕਦੇ ਹੋ। ਜਾਂਦੇ ਜਾਂਦੇ ਇਹੀ ਤੁਹਾਨੂੰ ਕਹਾਂਗੇ ਕਿ ਵਹਿਮਾਂ ਭਰਮਾਂ 'ਚ ਬਿਲਕੁਲ ਨਾ ਪਵੋ। ਸਭ ਤੋਂ ਵੱਡਾ ਦਰਜਾ, ਉੱਚਾ ਦਰਜਾ ਮਾਂ ਦਾ, ਮਾਂ ਪਿਓ ਦਾ ਸਨਮਾਨ ਕਰੋ, ਦਸੌਂ ਕੜਕੇ ਨੇਕ ਕੰਮਾਂ 'ਚ ਲਗਾਓ। ਕੱਲ੍ਹ ਫਿਰ ਮਿਲਦੇ ਹਾਂ, ਕੱਲ੍ਹ ਤੱਕ ਲਈ ਨਮਸਕਾਰ।